ਕਲਗੀਆਂ ਵਾਲੇ ਪਾਤਸ਼ਾਹ ਨੇ ਇਸ ਤਿਉਹਾਰ ਦੇ ਮਨਾਉਣ ਦਾ ਇੱਕ ਮਕਸਦ ਬਣਾਇਆ ਸੀ ਕਿ ਉਹ ਸਿੰਘਾਂ ਦੀਆਂ ਫੌਜਾਂ ਤਿਆਰ ਕਰਕੇ ਆਪਸ ਵਿੱਚ ਉਹਨਾਂ ਦੇ ਜੰਗ ਕਰਾਉਂਦੇ ਸੀ ਅਤੇ ਫਿਰ ਜਿਹੜੇ ਜਿੱਤ ਜਾਂਦਾ ਸੀਗਾ ਅਤੇ ਉਹਨੂੰ ਥਾਪੀ ਦਿੰਦੇ ਸੀਗੇ। ਹੋਲੀ ਦੀ ਥਾਂ ਦੇ ਉੱਤੇ ਹੋਲਾ, ਕਿਉਂਕਿ ਖਾਲਸੇ ਦੇ ਬੋਲਬਾਲੇ ਜਿਹੜੇ ਉਹ ਚੜ੍ਹਦੀ ਕਲਾ ਵਾਲੇ ਬੋਲਬਾਲੇ। ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕਰੀ ਬਾਣੀ ਅਸਿਰ ਬਾਣੀ। ਸਿੱਖ ਪੰਥ ਦੀ ਮਕਬੂਲ ਸ਼ਖਸੀਅਤ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦਾ ਆਗਾਜ਼ ਹੋ ਚੁੱਕਿਆ, ਪੂਰੀ ਸ਼ਾਨੋ ਸ਼ੌਕਤ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ? ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਔਰ ਖਾਲਸਾ ਪੰਥ ਵਾਸਤੇ ਇੱਕ ਬਹੁਤ ਵੱਡੀ ਇਹ ਰੂਹ ਫੂਕਦਾ ਜਿਹਦੇ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਉਤਸ਼ਾਹ ਮਿਲਦੇ ਹੈ। ਕਲਗੀਆਂ ਵਾਲੇ ਪਾਤਸ਼ਾਹ ਨੇ ਇਸ ਤਿਉਹਾਰ ਦੇ ਮਨਾਉਣ ਦਾ ਇੱਕ ਮਕਸਦ ਬਣਾਇਆ ਸੀ ਕਿ ਉਹ ਸਿੰਘਾਂ ਦੀਆਂ ਫੌਜਾਂ ਤਿਆਰ ਕਰਕੇ ਆਪਸ ਵਿੱਚ ਉਹਨਾਂ ਦੇ ਜੰਗ ਕਰਾਉਂਦੇ ਸੀ ਅਤੇ ਫਿਰ ਜਿਹੜੇ ਜਿੱਤ ਜਾਂਦਾ ਸੀਗਾ ਅਤੇ ਉਹਨੂੰ ਥਾਪੀ ਦਿੰਦੇ ਸੀਗੇ। ਹੋਲੀ ਜਿਹੜੀ ਹੈ ਉਹ ਮਨਾਈ ਜਾਂਦੀ ਹੈ ਸਾਰੇ ਦੇਸ਼ ਵਿੱਚ, ਲੇਕਿਨ ਪਾਤਸ਼ਾਹ ਕਹਿੰਦੇ ਹੋਲੀ ਕਿਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸੋ ਇਹ ਹੋਲੀ ਦੀ ਥਾਂ ਦੇ ਉੱਤੇ ਹੋਲਾ, ਕਿਉਂਕਿ ਖਾਲਸੇ ਦੇ ਬੋਲਬਾਲੇ ਜਿਹੜੇ ਉਹ ਚੜ੍ਹਦੀ ਕਲਾ ਵਾਲੇ ਬੋਲਬਾਲੇ। ਸੋ ਮੈਂ ਸਮਝਦੀ ਹਾਂ ਕਿ ਅੱਜ ਦੇ ਦਿਹਾੜੇ 'ਤੇ ਖਾਲਸਾ ਪੰਥ ਬੜੀ ਦੂਰ ਦੂਰ ਤੋਂ ਆ ਕੇ ਨਤਮਸਤਕ ਹੁੰਦਾ ਔਰ ਇਸ ਪਵਿੱਤਰ ਸਥਾਨ 'ਤੇ ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੋ ਕਰੋ ਨਿਵਾਸ, ਅਤੇ ਨਾਲ ਉਹਨਾਂ ਹਦਾਇਤ ਵੀ ਕਰਤੀ, ਜਬ ਲੱਗ ਖਾਲਸਾ ਰਹੇ ਨਿਆਰਾ ਤਬ ਲੱਗ ਤੇਜ ਦਿਓ ਮੈਂ ਸਾਰਾ, ਅਤੇ ਇਹ ਵੀ ਕਹਿ ਦਿੱਤਾ ਕਿ ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੋ ਇਨਕੀ ਪ੍ਰਤੀਤ। ਸੋ ਸਾਨੂੰ ਖਾਲਸਾ ਪੰਥ ਨੂੰ ਹਮੇਸ਼ਾ ਹੀ ਨਿਤਨੇਮੀ ਬਾਣੀ ਅਤੇ ਬਾਣੀ ਦੇ ਧਾਰਨੀ ਹੋ ਕੇ ਅਤੇ ਸੱਚਮੁੱਚ ਹੀ ਜਿਹੜੀ ਖਾਲਸੇ ਦਾ ਜੀਵਨ ਹੈ ਉਹਦੇ ਤਹਿਤ ਆਪਣਾ ਰਹਿਣੀ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਪੈਂਦਾ। ਮੈਂ ਸਾਰੀ ਸੰਗਤ ਨੂੰ ਅੱਜ 'ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਅਰਦਾਸ ਕਰਦੀ ਹਾਂ ਕਿ ਖਾਲਸਾ ਪੰਥ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਆਪਣੇ ਗੁਰੂ ਦਾ ਸੰਦੇਸ਼ ਘਰ ਘਰ ਵਿੱਚ ਪਹੁੰਚਾਏਗਾ। ਬੀਬੀ ਜੀ, ਜਿਵੇਂ ਗੁਰੂ ਸਾਹਿਬ ਜੀ ਨੇ ਜ਼ਾਲਮ ਹਕੂਮਤ ਦੇ ਵਿਰੁੱਧ ਖਾਲਸੇ ਨੂੰ ਖੜਾ ਕੀਤਾ ਸੀ, ਆਧੁਨਿਕਤਾ ਦੇ ਪਹੀਏ ਦੇ ਵਿੱਚ ਇਸ ਦੌਰਾਨ ਕੀ ਤੁਸੀਂ ਬਦਲਾਅ ਨਜ਼ਰ ਤੁਹਾਨੂੰ ਆਉਂਦਾ? ਦੇਖੋ, ਸਮੇਂ ਸਮੇਂ ਦੇ ਨਾਲ ਮੈਂ ਦੇਖ ਰਹੀ ਹਾਂ ਕਿ ਦੁਨੀਆ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਰਹੇ ਆ। ਭਾਵੇਂ ਸਾਡਾ ਕਲਚਰ ਹੋਵੇ, ਭਾਵੇਂ ਸਾਡੇ ਸਿਧਾਂਤ ਹੋਣ, ਉਹਨਾਂ ਦੇ ਵਿੱਚ ਵੀ ਅੱਜ ਲੋਕ ਜਿਹੜੇ ਹੈ ਬਹੁਤੇ ਪਰਿਪੱਕ ਨਹੀਂ ਹੋ ਰਹੇ। ਸਾਨੂੰ ਚਾਹੀਦਾ ਤਾਂ ਇਹ ਹੈ ਕਿ ਜਿਉਂ ਜਿਉਂ ਸਾਡਾ ਗਿਆਨ ਵੱਧ ਰਿਹਾ, ਜਿਉਂ ਜਿਉਂ ਅਸੀਂ ਐਡਵਾਂਸ ਹੋ ਰਹੇ ਹਾਂ, ਜਿਉਂ ਜਿਉਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਸਾਡੇ ਕੋਲ ਸੋਰਸਿਸ ਆ ਰਹੇ ਹੈ, ਅਸੀਂ ਆਪਣੇ ਗੁਰੂ ਦੇ ਸੰਦੇਸ਼ ਨੂੰ ਘਰ ਘਰ ਵਿੱਚ ਪਹੁੰਚਾ ਸਕੀਏ। ਲੇਕਿਨ ਅਫਸੋਸ ਹੈ ਕਿ ਅੱਜ ਜਿਹੜੇ ਲੋਕ ਸੰਦੇਸ਼ ਵੀ ਦੇਣ ਵਾਲੇ ਹੈ ਉਹ ਵੀ ਪਰਿਪੱਕ ਨਹੀਂ ਰਹਿੰਦੇ, ਅਤੇ ਪਰਿਪੱਕਤਾ ਹੀ ਜਿਹੜੀ ਹੈ ਉਹ ਸਾਡਾ ਬਦਲਾਅ ਲਿਆ ਸਕਦੀ ਜ਼ਿੰਦਗੀ ਦੇ ਵਿੱਚ। ਜੇ ਅਸੀਂ ਰਹਿਣੀ ਵਿੱਚ ਰਹਿਣਾ ਤਾਂ ਸਾਨੂੰ ਆਪ ਕਹਿਣ ਵਾਲਿਆਂ ਨੂੰ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਈ ਗੁਰੂ ਦਾ ਸੰਦੇਸ਼ ਮੰਨਣਾ ਪਏਗਾ। ਸਮਾਜ ਵਿੱਚ ਜੇ ਦੇਖੀਏ ਤਾਂ ਅੱਜ ਜਿਹੜਾ ਸਿੱਖ ਜਿਹੜਾ ਗੁਰੂ ਨੂੰ ਹਮੇਸ਼ਾ ਲੋਚਦਾ ਹੁੰਦਾ ਸੀਗਾ, ਅੱਜ ਬਹੁਤ ਸਾਰੇ ਲੋਕ ਜਿਹੜੇ ਹੈ ਉਸ ਸਿੱਖ ਦੇ ਕਿਰਦਾਰ ਤੋਂ ਕਈ ਗਿਰ ਵੀ ਚੁੱਕੇ ਹੈ ਅਤੇ ਸਿੱਖੀ ਭੇਸ ਵਿੱਚ ਬਹੁਤ ਸਾਰੇ ਐਸੇ ਕੰਮ ਕਰਦੇ ਆ ਜਿਹੜਾ ਸਿੱਖੀ ਦੀ ਬਦਨਾਮੀ ਵੀ ਕਰਾਉਂਦੇ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕਰੀ ਬਾਣੀ ਅਸਿਰ ਬਾਣੀ। ਧਰਮ ਪ੍ਰਚਾਰ ਅਤੇ ਪ੍ਰਸਾਰ ਦੇ ਨਾਲ ਨਾਲ ਨੌਜਵਾਨ ਪੀੜ੍ਹੀ ਜੋ ਕਿਤੇ ਨਾ ਕਿਤੇ ਆਪਣੀ ਧਰਤੀ ਤੋਂ ਅਤੇ ਗੁਰੂ ਦੇ ਨਾਮ ਤੋਂ ਦੂਰ ਹੁੰਦੀ ਜਾ ਰਹੀ, ਉਹਨਾਂ ਨੂੰ ਕੀ ਸੁਨੇਹਾ ਦਿਓ? ਦੇਖੋ, ਇਸ 'ਤੇ ਬੇਨਤੀ ਕਰ ਸਕਦੇ ਹਾਂ ਕਿ ਆਪਣੀ ਮਿੱਟੀ ਨਾਲ ਜੁੜ ਕੇ ਰਹੋ। ਇਸ ਮਿੱਟੀ ਵਿੱਚ ਬੜੀਆਂ ਬਖਸ਼ਾਂ ਨੇ, ਕੁਦਰਤ ਨੇ ਬਹੁਤ ਕੁਝ ਭਰਿਆ ਹੋਇਆ,
ਇਸ ਸਮਾਜ ਨੂੰ ਸਹੀ ਸੇਧ ਦੇਣ ਵਾਸਤੇ ਮੇਰੇ ਪਾਤਸ਼ਾਹ ਨੇ ਬਹੁਤ ਵੱਡੀ ਬਾਣੀ ਦਾ ਐਡਾ ਵੱਡਾ ਸਮੁੰਦਰ ਦਿੱਤਾ ਹੋਇਆ। ਇਸ ਪਾਸੇ ਨੂੰ ਚੱਲ ਕੇ ਆਪਾਂ ਸਾਰਿਆਂ ਨੇ ਤਕੜੇ ਵੀ ਹੋਣਾ ਅਤੇ ਆਪਣੇ ਸਮਾਜ ਨੂੰ ਉੱਚਾ ਸੁੱਚਾ ਵੀ ਬਣਾਉਣਾ ਅਤੇ ਜੋ ਗੁਰੂ ਦਾ ਸੰਦੇਸ਼ ਨੂੰ ਹਿਰਦੇ 'ਚ ਵਸਾ ਕੇ ਆਪਣੇ ਸਮਾਜ ਨੂੰ ਸੁੰਦਰ ਅਤੇ ਸਵੱਛ ਬਣਾ ਕੇ ਅਸੀਂ ਆਪਣੇ ਗੁਰੂ ਦੀ ਬਖਸ਼ਿਸ਼ ਲੈ ਸਕੀਏ। ਧੰਨਵਾਦ ਬੀਬੀ ਜੀ। ਸੋ ਇਹ ਸਹੀ ਬੀਬੀ ਜਗੀਰ ਕੌਰ ਜੀ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ ਗੁਰੂ ਦੇ ਲਾੜ ਲੱਗਣ ਦੀ ਅਤੇ ਗੁਰੂ ਦੇ ਨਾਲ ਜੁੜਨ ਦੀ ਅਪੀਲ ਕੀਤੀ ਹੈ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP ਸਾਂਝਾ।